पंजाबी वीरो, अज काफ़ी दिनों बाद मौका मिला है वीडियो बनाने का। अज वीर नाल करते हैं गलबात, पुछते हैं किहड़ी लोकेशन है डेयरी फार्म की, की नाम वीर का, की ब्रीडां ने इहदे कोले, कितना दुध है, की खर्चा है, सारा कुछ पुछते हैं, करते हैं गलबात वीर नाल। सत श्री अकाल वीर जी, की हाल चाल ने? बहुत वधिया जी। ठीक हो? ते दस्सो, दिओ माड़ी जानकारी अपने कोले किहड़ी जगह की लोकेशन है अपनी फार्म की? हाँ जी, आपां मंडी डावली को जी, ठीक है जी। डिस्ट्रिक्ट सिरसा ते अपना जिहड़ा डेयरी फार्म आ वो पुलिस क्वार्टर नीयर कर लो या पुलिस थाना कर लो। ठीक है जी। ते की ब्रीड मतलब की ब्रीड है कैमल? ਇਹ ਬਰੀਡ ਆਪਣੇ ਕੋਲ ਸਾਰੀ HF ਹੀ ਹੈ ਜੀ, ਠੀਕ ਹੈ। ਆਸਟਨ ਫਰੀਜਨ ਬਰੀਡ ਹੈ ਜੀ। ठीक है जी। ਹਾਂਜੀ, ਤੇ ਕੀ ਡਾਈਟ ਦੇ ਰਹੇ ਹੋ ਅੱਜ ਕੱਲ੍ਹ? ਡਾਈਟ ਇਹਨਾਂ ਦੀ ਜੀ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਸਾਈਲੇਜ ਹੈ, ਠੀਕ ਹੈ ਉਹ ਤਾਂ ਪੂਰਾ ਸਾਲ ਅਸੀਂ ਦੇਣਾ ਜਾਣਾ ਸਾਈਲੇਜ, ਤੇ ਨਾਲ ਜਿਹੜੀ ਇਹਨਾਂ ਨੂੰ ਆਪਾਂ ਫੀਡ ਦੇ ਰਹੇ ਹਾਂ ਬਣਾ ਕੇ, ਠੀਕ ਹੈ ਆਪਣੀ ਹੋਮਮੇਡ ਫੀਡ ਦੇ ਠੀਕ ਰਹੇ ਹੈ ਜੀ। ਹਾਂ। ਬਾਕੀ ਅੱਜ ਕੱਲ੍ਹ ਇੰਨੀ ਗਰਮੀ ਆ ਹੁਣ, ਹਾਂਜੀ। ਗਰਮੀ ਨਾਲ ਕੁਝ ਫਰਕ ਪੈਂਦਾ ਦੁੱਧ ਦਾ? ਹਾਂਜੀ, ਗਰਮੀ ਦਾ ਪੂਰਾ ਪ੍ਰਭਾਵ ਹੈ ਜੀ ਪਸ਼ੂਆਂ ਤੇ। ਕੀ ਬਚਾਅ ਕਰਦੇ ਹੋ? ਇਹਦਾ ਬਚਾਵ ਅਸੀਂ ਆਪਣੇ ਫਾਰਮ ਤੇ ਫੋਗਰ ਲਾਉਣੇ, ਠੀਕ ਹੈ ਜਿਹੜੇ ਪਸ਼ੂਆਂ ਨੂੰ ਤੇ ਪੱਖੇ ਵਗੈਰਾ ਦੀ ਪੂਰੀ ਫੈਸਿਲਿਟੀ ਦਿੱਤੀ ਹੋਈ ਹੈ। ਤੇ ਪਰ ਗਰਮੀ ਦਾ ਪ੍ਰਭਾਵ ਹੈਗਾ, ਦੁੱਧ ਤੇ ਵੀ ਕਾਫੀ ਹੈਗਾ, ਤੇ ਸਟ੍ਰੈਸ ਰਹਿੰਦੇ ਪਸ਼ੂ ਫਾਰਮ ਦੇ ਵਿੱਚ। ਠੀਕ ਹੈ ਜੀ। ਹੁਣ ਕਿੰਨਾ ਦੁੱਧ ਦੇ ਰਹੇ ਆ? ਦੁੱਧ ਆਪਣੇ ਕੋਲ ਜੀ 40 ਤੋਂ 45 ਲੀਟਰ ਤੱਕ ਦੀਆਂ ਗਾਵਾਂ ਹੈਗੀਆਂ, ਠੀਕ ਹੈ ਜੀ। ਤੇ ਮੰਨ ਕੇ ਚੱਲੋ ਵੀ 20 ਤੋਂ ਸਟਾਰਟ ਹੋ ਕੇ 45 ਤੱਕ ਆਪਣੇ ਕੋਲ। ਅੱਛਾ, ਤੇ ਮੇਲੇ ਤੇ ਵੀ ਗਏ ਹੋ? ਨਹੀਂ ਜੀ ਭਾਜੀ, ਕਿਤੇ ਆਪਾਂ ਨਹੀਂ ਗਏ, ਕਿਤੇ ਸ਼ੋਅ ਵਗੈਰਾ 'ਚ ਨਹੀਂ, ਮੈਂ ਕਿਸੇ ਵੀ ਮਿਲਕਿੰਗ ਸ਼ੋਅ ਨਹੀਂ ਕਿਤੇ ਵੀ। ਠੀਕ ਹੈ ਜੀ। ਹਾਂਜੀ। ਤੇ ਇਹ ਸਿਆਲ 'ਚ ਕਿੰਨਾ ਦੁੱਧ ਦੇਣਗੇ, ਕਿੰਨਾ ਸਰ ਫਰਕ ਪੈ ਜਾਂਦਾ ਗਰਮੀ ਸਰਦੀ ਦੇ ਵਿੱਚ ਇਹ ਜੀ ਜਿਹੜਾ ਪਸ਼ੂ ਗਰਮੀ ਦੇ ਵਿੱਚ ਆਪਣਾ 20 ਕਿਲੋ ਤੇ ਸਰਦੀ ਦੇ ਵਿੱਚ ਇਹਨੇ 27 28 30 ਤੱਕ ਪਹੁੰਚ ਜਾਣਾ ਹੈ। ਠੀਕ ਹੈ ਜੀ। ਹਾਂਜੀ ਤੇ ਕੋਈ ਡਾਈਟ ਦਾ ਵੀ ਫਰਕ ਪਾਉਂਦੇ ਹੋਣਗੇ ਸਰਦੀ ਤੇ ਗਰਮੀ? ਹਾਂਜੀ ਹਾਂਜੀ, ਡਾਈਟ ਦਾ ਪੂਰਾ ਹੀ ਫਰਕ ਹੈ ਜੀ, ਸਰਦੀ ਦੀ ਡਾਈਟ ਹੋ ਹੈ, ਗਰਮੀ ਦੀ ਡਾਈਟ ਹੋ ਹੈ। ਠੀਕ ਹੈ ਜੀ। ਹਾਂਜੀ। ਤੇ ਫਿਰ ਦੁੱਧ ਵੇਚਣ ਦਾ? ਦੁੱਧ ਆਪਣਾ ਫਾਰਮ ਤੇ ਹੀ ਸੇਲ ਹੋ ਰਿਹਾ ਜੀ। ਠੀਕ ਹੈ ਜੀ। ਹਾਂਜੀ, ਤਕਰੀਬਨ ਪਸ਼ੂ ਵੀ ਉਹਨੇ ਰੱਖਦੇ ਆ ਜਿੰਨਾ ਫਾਰਮ ਤੇ ਸੇਲ ਹੋ ਜੇ। ਅੱਛਾ ਜੀ। ਹਾਂਜੀ, ਕਿਉਂਕਿ ਜੇ ਜ਼ਿਆਦਾ ਦੁੱਧ ਦੀ ਪੈਦਾਵਾਰ ਕਰਦੇ ਆ ਤਾਂ ਸਾਨੂੰ ਖਰਚਾ ਵੱਧ ਜਾਂਦਾ ਜੀ, ਜਿਹੜਾ ਰੇਟ ਆ ਉਹ ਕੰਪਨੀ ਸਾਨੂੰ ਪੂਰਾ ਨਹੀਂ ਦੇ ਰਹੀ। ਠੀਕ ਹੈ ਤਾਂ ਉਸ ਕਰਕੇ ਅਸੀਂ ਆਪਦਾ ਫਾਰਮ ਤੇ ਵੇਚਣ ਦੀ ਕੋਸ਼ਿਸ਼ ਕਰਦੇ, ਮਾਰਕੀਟਿੰਗ ਸਾਰੀ ਆਪਦੀ ਫਾਰਮ ਤੇ ਕਰਦੇ ਹਾਂ। ਠੀਕ ਹੈ ਭਾਈ ਜੀ। ਇਹ ਕਿੰਨੇ ਪਸ਼ੂਆਂ ਤੋਂ ਤੁਸੀਂ ਫਾਰਮ ਸਟਾਰਟ ਕੀਤਾ ਹੈ? ਇਹ ਫਾਰਮ ਆਪਾਂ 5 ਗਾਵਾਂ ਤੋਂ ਸ਼ੁਰੂ ਕੀਤਾ ਸੀ, ਠੀਕ ਹੈ। ਅੱਜ ਆਪਣੇ ਕੋਲ 20 ਗਾਵਾਂ। ਅੱਛਾ, ਉਹ ਫਿਰ ਜਿਹੜੇ 5 ਪਸ਼ੂਆਂ ਤੋਂ ਤੁਸੀਂ ਸਟਾਰਟ ਕੀਤਾ, ਹਾਂਜੀ। ਉਹ ਤੁਹਾਡੇ ਆਪ ਦੇ ਤਿਆਰ ਕਰੇ ਸੀ ਕਿ ਮੰਨ ਲਓ ਵੀ ਕਿਤੋਂ ਮੁੱਲ ਲਏ ਸੀ ਜਾਂ ਕਿਤੇ? ਜਿਹੜੀਆਂ ਆਪਾਂ 5 ਗਾਵਾਂ ਸੀ ਉਹ ਆਪਾਂ ਖਰੀਦੀਆਂ ਸੀ ਠੀਕ ਹੈ। ਮਾਰਕੀਟ 'ਚੋਂ, ਤੇ ਉਸ ਤੋਂ ਬਾਅਦ ਆਪਾਂ ਬਰੀਡ ਸਾਰੀ ਆਪਦੀ ਤਿਆਰ ਕੀਤੀ। ਹੁਣ ਫਿਰ ਪਸ਼ੂਆਂ ਦੀ ਮਾਰਕੀਟ ਵੀ ਕਰਦੇ ਜੇ ਕੋਈ ਵੀਰ ਲੈਣਾ ਚਾਹੁੰਦਾ ਹੋਵੇ? ਹਾਂਜੀ, ਸੇਲ ਕਰ ਦਿੰਦੇ ਹਾਂ। ਪਸ਼ੂ ਜਦੋਂ ਜ਼ਿਆਦਾ ਹੋਏ ਫਿਰ ਸੇਲ ਕਰ ਦਿੰਦੇ ਹਾਂ। ਤੇ ਜੇ ਕਿਸੇ ਵੀਰ ਨੇ ਆਪਦਾ ਮੰਨ ਲਓ ਡੈਰੀ ਫਾਰਮ ਤਿਆਰ ਕਰਾਉਣਾ, ਚਲਾਉਣਾ ਹੋਵੇ, ਕਿਸੇ ਨੇ ਨਵਾਂ ਕਰਨਾ ਹੈ, ਹਾਂਜੀ ਉਹ ਕਿੱਥੋਂ ਲੈ ਕੇ ਸਟਾਰਟ ਕਰੇ? ਕਿੰਨਾ ਖਰਚਾ ਆ ਜਾਂਦਾ ਉੱਥੇ? ਕਿੰਨਾ ਕੁ ਸ਼ੈੱਡ ਪਾਵੇ ਉਹ? ਹਾਂਜੀ ਕਿਵੇਂ ਸਟਾਰਟ ਕਰੇ? ਦੱਸੋ ਵੀਰ ਜੀ। ਕੋਈ ਨਵਾਂ ਵੀਰ ਵੀ ਹੁੰਦਾ ਹੈ, ਜਿਹਨੂੰ ਹਾਂਜੀ। ਸ਼ੌਂਕ ਹੁੰਦਾ ਪਸ਼ੂਆਂ ਦਾ? ਹਾਂਜੀ। ਇਹ ਡੇਅਰੀ ਫਾਰਮ ਜੇ ਕੋਈ ਕਰਨਾ ਚਾਹੁੰਦੇ ਜੀ, ਵੈਸੇ ਤਾਂ ਬਰੀਡ ਆਪਦੀ ਤਿਆਰ ਕਰਨ, ਪਹਿਲਾਂ ਮਾਰਕੀਟ 'ਚੋਂ ਕੋਈ ਚੰਗੇ ਪਸ਼ੂ 5-4 ਲੈ ਕੇ ਉਹਦੇ ਤੋਂ ਗਾਂ ਬਰੀਡ ਤਿਆਰ ਕਰਨ, ਚੰਗੇ ਉਹਨਾਂ ਦੇ ਮਤਲਬ ਸਿਮਨ ਯੂਜ਼ ਕਰਕੇ ਚੰਗੀ ਨੌਲੇਜ ਲੈ ਕੇ ਉੱਥੋਂ ਸਟਾਰਟ ਕਰ ਸਕਦੇ ਆ ਆਪਦਾ ਕੰਮ। ਤੇ ਜਿੰਨਾ ਮਤਲਬ ਆਪਦੀ ਬਰੀਡ ਤਿਆਰ ਕਰਨੀ ਉਹਨਾਂ ਜ਼ਿਆਦਾ ਸਕਸੈਸਫੁਲ ਹੋਣੀ। ਠੀਕ ਹੈ। ਤੇ ਟਾਈਮ ਲੱਗ ਜਾਣਾ 3 ਸਾਲ, ਪਰ ਇਹ ਹੈ ਵੀ ਸਕਸੈਸਫੁਲ ਵਧੀਆ ਹੋਣੀ। ਠੀਕ ਹੈ। ਮਾਰਕੀਟ ਦੇ ਵਿੱਚੋਂ ਜ਼ਿਆਦਾ ਪਸ਼ੂ ਲੈ ਕੇ ਸਕਸੈਸਫੁਲ ਨਹੀਂ ਹੋਏਗਾ। ਠੀਕ ਹੈ। ਹਾਂਜੀ, ਕਿਉਂਕਿ ਪਸ਼ੂਆਂ ਦੇ ਰੇਟ ਵੀ ਜ਼ਿਆਦਾ ਹੈ, ਅੱਛਾ। ਤੇ ਪਸ਼ੂ ਚੰਗਾ ਪਸ਼ੂ ਬਹੁਤ ਘੱਟ ਮਿਲਦਾ। ਹਾਂ, ਇਹ ਤਾਂ ਹਾਂਜੀ ਠੀਕ ਹੈ ਵੀਰੋ। ਵੀਰ ਦੇ ਕੋਲੇ ਘੋੜੀਆਂ ਵੀ ਹੈ, ਸਟੱਡ ਫਾਰਮ ਹੈ। ਉਦੋਂ ਅਗਲੀ ਵੀਡੀਓ 'ਚ ਮਿਲਦੇ ਹਾਂ, ਵੀਰ ਨਾਲ ਕਰਾਂਗੇ ਗੱਲਬਾਤ, ਦਿਖਾਵਾਂਗੇ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।